ब्रेक तो बाद एक बार फिर तो स्वागत है। हुण गल होवेगी आर टी आई दिहाड़े की। जी हां, भलके 12 अक्टूबर का दिन आर टी आई दिहाड़ा। 12 अक्टूबर 2005 नूं आर टी आई एक्ट लागू होया सी, जिस नाल देश दे आम लोगों नूं जानकारी लैण दा अधिकार मिलिया। इस मौके नूं देखदिआं न्यूज़ सिटी ने पंजाब दे मुख सूचना कमिश्नर सुरेश अरोड़ा दे नाल एक्सक्लूसिव गलबात की। उन्हां कहा कि पंजाब दे विच आर टी आई नाल जुड़ियां शिकायतां हुण ऑनलाइन भी कीतियां जा सकणगियां, या जिहड़ियां एप्लीकेशन ने ऑनलाइन सबमिट करवाईयां जा सकणगियां। तकरीबन 3 महीने का समा होर लगेगा। सुरेश अरोड़ा मुताबक आर टी आई के तहत लोगों नूं समय सिर जानकारी देना उन्हां दा मुख मकसद है। लोग ठान जो आर टी एक्टिविस्ट ने उन्होंने लगता है कि जिन्नी ज़्यादा होनी चाहिए है कमिशन की भूमिका, उन्नी भूमिका च कमिशन नहीं रहा गा लोगों के लिए। खास तौर के उत्ते जिमें लोगों लगता कि असी जी थोड़े को अपील पाते हैं, ऑनलाइन क्यों नहीं होंगी, ऑनलाइन हो जानी चाहिए हैगी, वीडियो कॉन्फ्रेंसिंग वो तो वह क्यों नहीं होंगी। लोग कोई बठिंडे तो आ रहा, कोई जलालाबाद तो आ रहा, कोई पठानकोट तो आ रहा है, उन्होंने बड़ी मुश्किल आदियां ने। थोड़ी गल बिल्कुल ठीक है। इनफैक्ट पिछले 3 महीनों से मैं आप ही महसूस किया, क्योंकि मेरी आदत है कि भी जोड़े लोग मिलन आते हैं, मैं उन्होंने अपने आप ही एट रेंडम कहना कि भी किसी बुला के लियाओ। तुम हैरान हो गए कि भी एक मैं बुलाया तो वो मेरा बुजुर्ग, थोड़ी उम्र की है, कहते जी 79 साल। मैं क्या 79 साल? मैं कितों? कहते जी मोगा तो आए। फिर उन्होंने कहा, मैं क्या तुम आए किमें? कहते जी ट्रेन राही आना, राति मैं स्टेशन पर रुक जाता, सवेरे मैं कमीशन आ जाता। उतों मैं एहसास होया कि भाई जोड़े लोग दूर दूरों आ रहे हैं और सीनियर सिटीजनज हैं, उन्होंने इंट्रस्ट असं की कर सकते हैं। वीडियो कॉन्फ्रेंसिंग फैसिलिटी कमीशन च पहल तो ही सी, मेरे आन तो पहले ही सी, लेकिन मैं एक फैसला यह किया कि भी जोड़े मेरे बॉर्डर डिस्ट्रिक्ट पैदा हैं, डिस्टेंट डिस्ट्रिक्ट हैं, या अपना पठानकोट जिमें है, इंटरस्टेट डिस्ट्रिक्ट हैं, या सीनियर सिटीजनज हैं, उन्होंने मैं थ्रू वीडियो कॉन्फ्रेंसिंग ही डील कराँगा। और तुसी देखना कि साढ़े बाकी कमिश्नर साहबान भी उन्होंने भी वीडियो कॉन्फ्रेंसिंग शुरू करती है, अगे भी करते सके, हुण एज ए पॉलिसी जी मैं कहा कि होर इफेक्टिवली किवें इहनूं लागू करवाओगे, ऑनलाइन वाला सिस्टम भी एज ए पॉलिसी, ऑनलाइन वाला कदों शुरू हो जू जी मैं पुछा। हुण एट ए सी के भी साढ़ी बैक चैनल साढ़े मीटिंग्स होने लग गई हैं, ऑलरेडी वी आर वर्किंग ऑन इट। आई वुड से मे बी अनदर 3 मंथ्स, दैट शुड बी द टारगेट, कि विद इन 3 मंथ्स वी शुड बी एबल टू ब्रिंग ऑनलाइन फैसिलिटी। सर, तुसी पुलिस च रहे हो, डी जी पी रहे हो, तुसी पंजाब दे टॉप दी पोस्ट दे उत्ते रहे होंगे, दोवां सरकारां च रहे, इल्जाम ये लगता कि पुलिस इनफॉर्मेशन ही नहीं देंदी। जिवें हुण क्राइम दा डाटा हैगा, उहदी तां कोई समस्या नहीं हैगी, उह तां कोई नैशनल सिक्योरिटी दे नाल जुड़ी हुई गल नहीं, क्राइम दा डाटा तक नहीं दिंदे पुलिस वाले। देखो सच हैगा, तुसी डी जी पी भी रहे हो, मैं एज अ चीफ इनफॉर्मेशन कमिश्नर तुहाडे नाल गल करदा, दोनों पक्खां नूं करो तुसी, क्योंकि तुसी साबका डी जी पी भी हो। इन्फॉर्मेशन आई डोंट थिंक ए शुड बी अ प्रॉब्लम, और मैं अदरवाइज मतलब एज अ मैटर ऑफ प्रिंसिपल मैं पहले दिन अपनी कमीशन से ऑर्डर करता सीगा कि क्योंकि मैं पुलिस महकमे ना संबंधित रहा, इस करके पुलिस महकमे की कोई भी आर टी एप्लीकेशन मेरे समक्ष ना पेश की जाए, जो सीनियर मोस्ट कमिश्नर है मैं उन्होंने अलॉट करता सीगा, अगे भी करते सके, हुण एज ए पॉलिसी जी मैं कहा कि होर इफेक्टिवली किवें इहनूं लागू करवाओगे, ऑनलाइन वाला सिस्टम भी एज ए पॉलिसी, ऑनलाइन वाला कदों शुरू हो जू जी मैं पुछा। हुण एट ए सी के भी साढ़ी बैक चैनल साढ़े मीटिंग्स होने लग गई हैं, ऑलरेडी वी आर वर्किंग ऑन इट। आई वुड से मे बी अनदर 3 मंथ्स, दैट शुड बी द टारगेट, कि विद इन 3 मंथ्स वी शुड बी एबल टू ब्रिंग ऑनलाइन फैसिलिटी। मुख्य सूचना कमिश्नर ने सुरेश अरोड़ा, पंजाब के सबका डी जी पी ने, तो उन्होंने वालों साफ किया जा रहा है कि 3 महीने का समा होर लगेगा, उस तो बाद आर टी आई एप्लीकेशन ऑनलाइन जी जमा कर सकोगे। वड्डी खबर है जो आर टी आई के जरिए जानकारी लेना चाहते हैं, जो भी उन्होंने कंप्लेंट्स ने उन्होंने हल ऑनलाइन कढ़िया जा सकेगा। अगे वध दे हुण गल माइनिंग की। नजायज़ माइनिंग के खिलाफ सरकार के दावियां की पोल खोलती हुई तस्वीर सामने आई ने। कांग्रेस सरकार दे विच माइनिंग माफिया दे हौसले इन्ने को बुलंद ने कि जेकर कोई विरोध करदा तो उसका खामियाजा उसनू भुगतना पैंदा। कांग्रेस सरकार पिछले 2.5 सालों तो नजायज माइनिंग कार निशाने ते है। इसे गैर कानूनी धंधे कारण सीनियर कांग्रेसी नेता राणा गुरजीत नूं वजीरी गवाउणी पई, जिस दे बाद सरकार हरकत विच भी आई। नजायज़ माइनिंग के खिलाफ कार्रवाई के वड्डे वड्डे दावे भी किए गए, पर इसके बावजूद एक गोरख तंदा बादस्तूर जारी है। जरा गौर नाल वेखो ये तस्वीरां।
ਗੱਡੀਆਂ ਦੇ ਟੁੱਟੇ ਸ਼ੀਸ਼ੇ ਘਰ ਦੇ ਵਿੱਚ ਕੀਤੀ ਭੰਨਤੋੜ ਜ਼ਖਮੀ ਘਰ ਦੀਆਂ ਮਹਿਲਾਵਾਂ ਤਬਾਹੀ ਦਾ ਇਹ ਮੰਜ਼ਰ ਸਰਕਾਰ ਨੂੰ ਸ਼ੀਸ਼ਾ ਵਿਖਾ ਰਿਹਾ ਪੂਰੀ ਘਟਨਾ ਅਜਨਾਲਾ ਦੇ ਪਿੰਡ ਬੱਲੜਵਾਲ ਦੀ ਜਿੱਥੇ ਨਜਾਇਜ਼ ਮਾਈਨਿੰਗ ਮਾਫੀਆ ਬੇਖੌਫ ਨਜ਼ਰ ਆ ਰਿਹਾ ਤੇ ਜੇਕਰ ਕੋਈ ਇਹਨਾਂ ਦੇ ਗੁਰਖ ਧੰਦੇ ਦੇ ਖਿਲਾਫ ਆਵਾਜ਼ ਉਠਾਉਂਦਾ ਹੈ ਤਾਂ ਉਸਦਾ ਹਸ਼ਰ ਕੀ ਹੁੰਦਾ ਹੈ ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ ਵਿਧਾਨ ਸਭਾ ਹਲਕਾ ਅਜਨਾਲਾ ਦੇ ਅਧੀਨ ਆਉਂਦੇ ਸਰਹੱਦੀ ਖੇਤਰ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਨਜਾਇਜ਼ ਤਰੀਕੇ ਦੇ ਨਾਲ ਮਾਈਨਿੰਗ ਜਿਹੜੀ ਉਹ ਪਿਛਲੇ ਕਈ ਸਾਲਾਂ ਤੋਂ ਜਾਰੀ ਹੈ ਤਾਂ ਅੱਜ ਅਸੀਂ ਜਿਹੜੀ ਤਸਵੀਰ ਦਿਖਾ ਰਹੇ ਹਾਂ ਉਹ ਆਪਣੇ ਆਪ ਦੇ ਵਿੱਚ ਕਈ ਕੁਝ ਬਿਆਨ ਕਰ ਰਹੀ ਹੈ ਪਰ ਆਖਿਰਕਾਰ ਇਸ ਪੂਰੀ ਜਿਹੜੀ ਤਸਵੀਰ ਹੈ ਇਸ ਦੁਰਦਸ਼ਾ ਦੇ ਲਈ ਕੌਣ ਜ਼ਿੰਮੇਵਾਰ ਨੇ ਜਦੋਂ ਧੜੱਲੇ ਨਾਲ ਨਜਾਇਜ਼ ਮਾਈਨਿੰਗ ਕਰਨ ਵਾਲੇ ਦੇ ਖਿਲਾਫ ਇਸ ਪਰਿਵਾਰ ਦੇ ਵੱਲੋਂ ਆਵਾਜ਼ ਚੁੱਕੀ ਗਈ ਤਾਂ ਮਾਫੀਆ ਦੇ ਲੋਕਾਂ ਦੇ ਵੱਲੋਂ ਪਰਿਵਾਰ ਤੇ ਹਮਲਾ ਕਰ ਦਿੱਤਾ ਗਿਆ ਘਰ ਦੇ ਵਿੱਚ ਭੰਨਤੋੜ ਕਰਨੀ ਸ਼ੁਰੂ ਕਰ ਦਿੱਤੀ ਗੱਡੀਆਂ ਨੂੰ ਨੁਕਸਾਨ ਪਹੁੰਚਾਇਆ ਗਿਆ ਘਰ ਦੀਆਂ ਮਹਿਲਾਵਾਂ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਤੇ ਕਵਰੇਜ ਕਰਨਗੇ ਪੱਤਰਕਾਰਾਂ ਤੇ ਵੀ ਹਮਲਾ ਬੋਲ ਦਿੱਤਾ ਗਿਆ ਵਿਖਾਉਣ ਗਏ ਆ ਖੱਡੇ ਵਿਖਾਉਣ ਗਏ ਆ ਤੇ ਉਹਨਾਂ ਨੇ ਜਦੋਂ ਤਾਂ ਚੜ੍ਹਨ ਲੱਗੇ ਆ ਅਸੀਂ ਨਹੀਂ ਵੇਖਿਆ ਮਗਰ ਉਹਨਾਂ ਹਥਿਆਰ ਚੁੱਕੇ ਹਨ ਹਥਿਆਰ ਚੁੱਕਣ ਨਾਲ ਹੀ ਕੁਰਬਾਨਾਂ ਨਾਲ ਕਿੰਨੇ ਕੁ ਲੋਕ ਸੀ ਔਰ ਕੀ ਨੁਕਸਾਨ ਕੀਤਾ ਤੁਹਾਡੇ ਘਰ ਸਾਡੇ ਘਰ ਦਾ ਇੱਕ ਸ਼ੀਸ਼ੇ ਭੰਨੇ ਨੇ ਇੱਕ ਸਲੈਂਸਰ ਭੰਨਿਆ ਇੱਕ ਮੇਰੀ ਪਤਨੀ ਦੀ ਲੱਤ ਵੱਢ ਕੇ ਗਾਂਹ ਹੁਣ ਕੁਰਬਾਨ ਮਾਰ ਉੱਧਰ ਅਜਨਾਲਾ ਤੋਂ ਸਾਬਕਾ ਵਿਧਾਇਕ ਅਮਰਪਾਲ ਬੋਨੀ ਨੇ ਜਿੱਥੇ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਉੱਥੇ ਮਾਫੀਆ ਨੂੰ ਖੁੱਲ੍ਹੀ ਚੁਣੌਤੀ ਦਿੱਤੀ ਹੈ ਤੇ ਕਿਹਾ ਕਿ ਇਲਾਕੇ ਦੇ ਵਿੱਚ ਕਿਸੇ ਵੀ ਕੀਮਤ ਤੇ ਨਾਜਾਇਜ਼ ਮਾਈਨਿੰਗ ਨਹੀਂ ਹੋਣ ਦਿੱਤੀ ਜਾਵੇਗੀ ਇੱਥੋਂ ਦਾ ਜਿਹੜਾ ਇੱਥੋਂ ਦੇ ਮੰਤਰੀ ਤੇ ਜਿਹੜੇ ਵਿਧਾਇਕ ਆ ਮਾਮੇ ਭੂਆ ਦੇ ਪੁੱਤ ਨੇ ਮਹਿਕਮਾ ਵੀ ਉਹਨਾਂ ਕੋਲ ਆ ਤੇ ਬੋਰੇ ਭਰ ਭਰ ਨੋਟ ਲਈ ਜਾਂਦੇ ਕਿਹੜੇ ਮੰਤਰੀ ਕਿਹੜੇ ਵਿਧਾਇਕ ਉਹਨਾਂ ਦਾ ਨਾਮ ਦੱਸੋ ਜਿਹੜੇ ਮਾਈਨ ਮਿਨਿਸਟਰ ਨੇ ਸਾਹ ਸੁਖਵਿੰਦਰ ਸਿੰਘ ਸੁੱਖ ਸਰਕਾਰੀ ਆ ਤੇ ਸਾਹ ਹਰਪ੍ਰਤਾਪ ਸਿੰਘ ਨਾਲ ਆ ਇਹ ਜੋ ਕੁਛ ਵੀ ਇਹ ਗੋਰਖ ਧੰਦਾ ਜਿਹੜਾ ਤੁਸੀਂ ਵੇਖ ਰਹੇ ਜੇ ਇਹਦੇ ਸਾਰੇ ਜ਼ਿੰਮੇਵਾਰ ਹੀ ਇਹ ਨੇ ਸਰਕਾਰ ਕੈਪਟਨ ਅਮਰਿੰਦਰ ਸਿੰਘ ਕੈਪਟਨ ਸਰਕਾਰ ਧਿਆਨ ਨਾਲ ਇਹ ਤਸਵੀਰਾਂ ਵੇਖ ਲਵੇ ਸਰਕਾਰ ਨੇ 2.5 ਸਾਲਾਂ ਦੇ ਵਿੱਚ ਦਾਅਵੇ ਤਾਂ ਬਹੁਤ ਕੀਤੇ ਪਰ ਜ਼ਮੀਨੀ ਪੱਧਰ ਦੀ ਜੋ ਹਕੀਕਤ ਹੈ ਉਹ ਕਿਸੇ ਤੋਂ ਲੁਕੀ ਨਹੀਂ ਹੈ ਤੇ ਜੇਕਰ ਅਜੇ ਵੀ ਸੁੱਤੀ ਸਰਕਾਰ ਦੀ ਨੀਂਦ ਨਾ ਖੁੱਲੀ ਤਾਂ ਫਿਰ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ ਪਾਸਾ ਪਲਟਦਿਆਂ ਧੇਰ ਨਹੀਂ ਲੱਗੇਗੀ ਅਜਨਾਲਾ ਤੋਂ ਰਾਜੀਵ ਸ਼ਰਮਾ ਨਿਊਜ਼ 18 ਪੰਜਾਬ ਮਾਈਨਿੰਗ ਮਾਫੀਆ ਦੀ ਪੋਲ ਖੋਲਦੀਆਂ ਇਹ ਤਸਵੀਰਾਂ ਜਾਂ ਕਹੀਏ ਕਿ ਸਰਕਾਰ ਦੇ ਦਾਅਵਿਆਂ ਦੀ ਪੋਲ ਖੋਲ ਰਹੀਆਂ ਨੇ ਉਧਰ ਤਰਨ ਤਾਰਨ ਦੇ ਪਿੰਡ ਬੂਹ ਦੇ ਵਿੱਚ ਵੀ ਗੈਰ ਕਾਨੂੰਨੀ ਮਾਈਨਿੰਗ ਦਾ ਧੰਦਾ ਧੜਲੇ ਦੇ ਨਾਲ ਜਾਰੀ ਹੈ ਤੇ ਜਦੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਮੌਕੇ ਉੱਤੇ ਪਹੁੰਚੀ ਤਾਂ ਮਾਈਨਿੰਗ ਮਾਫੀਆ ਫਰਾਰ ਹੋ ਗਿਆ ਦੱਸਿਆ ਜਾ ਰਿਹਾ ਕਿ ਮਾਈਨਿੰਗ ਮਾਫੀਆ ਦੇ ਵੱਲੋਂ 25 ਤੋਂ 30 ਫੁੱਟ ਡੂੰਘਾ ਟੋਆ ਪੁੱਟ ਕੇ ਰੇਤ ਕੱਢੀ ਜਾ ਰਹੀ ਸੀ ਕਿਸਾਨ ਸੰਘਰਸ਼ ਕਮੇਟੀ ਦੇ ਆਗੂਆਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੇ ਸਥਾਨਕ ਆਗੂਆਂ ਤੇ ਮਿਲੀਭੁਗਤ ਦੇ ਇਲਜ਼ਾਮ ਲਗਾਏ ਨੇ ਤੇ ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਇਸ ਸੰਬੰਧੀ ਉਹਨਾਂ ਦੇ ਕੋਲ ਕੋਈ ਵੀ ਸ਼ਿਕਾਇਤ ਨਹੀਂ ਪਹੁੰਚੀ ਤੇ ਜੇਕਰ ਮਾਈਨਿੰਗ ਮਾਫੀਆ ਦੇ ਵੱਲੋਂ ਕੋਈ ਸ਼ਿਕਾਇਤ ਕੀਤੀ ਜਾਂਦੀ ਹੈ ਤਾਂ ਕਾਰਵਾਈ ਹੋਵੇਗੀ ਜਿਹੜੀ ਆ ਬੂਹ ਪਿੰਡ ਦੀ ਧਰਤੀ ਹੈ ਜਿੱਥੇ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਹੈ ਅਤੇ ਇਹਦੇ 'ਤੇ ਮਤਲਬ ਕੋਈ ਇਹ ਖੱਡਾ ਮਾਨਤਾ ਵਾਲਾ ਨਹੀਂ ਗਾ ਗੈਰ ਕਾਨੂੰਨੀ ਤੌਰ 'ਤੇ ਹੋ ਰਿਹਾ ਵਾ ਸਾਡੀ ਇਹ ਮੰਗ ਵਾ ਵੀ ਰੇਤਾ ਦਾ ਮੱਛੀ ਦਾ ਹੱਕ ਕਿਉਂਕਿ 1 ਕਿਲੋਮੀਟਰ 'ਤੇ ਦਰਿਆ ਵਾ ਦਰਿਆ ਇੱਥੇ ਪੈ ਸਕਦਾ ਆਣ ਕੇ ਇਹਦਾ ਹੱਕ ਜਿਹੜਾ ਵਾ ਆਮ ਲੋਕਾਂ ਨੂੰ ਹੋ ਜੇ ਕੋਈ ਆਪਦੀ ਟਰਾਲੀ ਲਿਜਾ ਕੇ ਕਿਉਂਕਿ ਮਾਰੇ ਹੱਟਦੇ ਲੋਕ ਨੇ ਕੋਈ ਟਰਾਲੀ ਰੇਤਾ ਲਿਜਾ ਕੇ ਸੁੱਧਾ ਪਤਾ ਲਿਆਊਗਾ ਪਰ ਇੱਥੇ ਵੱਡਿਆਂ ਲੋਕਾਂ ਨੂੰ ਰਜਾਇਆ ਜਾ ਰਿਹਾ ਵਾ ਅਤੇ ਇਹਦੀ ਪੁਸ਼ਤ ਬਣਾਈ ਸਾਰੀ ਜਿਹੜੀ ਉਹ ਸਰਕਾਰ ਖੁਦ ਕਰ ਰਹੀ ਹੈ ਉਹਦੇ ਵਿੱਚ ਇਸ ਤਰ੍ਹਾਂ ਜੀ ਕਿ ਇਹਨਾਂ ਨੂੰ ਅਸੀਂ ਕਿਹਾ ਹੈ ਕਿ ਸਾਨੂੰ ਐਸਟੀਓ ਮਾਈਨਿੰਗ ਵਿਭਾਗ ਜਿਹੜੇ ਨੇ ਇਹ ਆ ਕੇ ਉਹਦੇ ਬਾਰੇ ਦੱਸਣ ਮੇਰੀ ਐਸਟੀਓ ਮਾਈਨਿੰਗ ਨਾਲ ਗੱਲ ਹੋਈ ਸੀ ਉਹ ਕਹਿੰਦੇ ਕਿ ਇਹ ਲੀਗਲ ਖੱਡ ਆ ਫਿਰ ਉਹਨਾਂ ਨੂੰ ਕਿਹਾ ਸੀ ਕਿ ਉਹ ਕਿਸੇ ਹੋਰ ਅਜੀਵੇ ਵਿੱਚ ਰੁਝੇ ਸੀ ਕਿ ਉਹਨਾਂ 13 ਤਰੀਕ ਦਾ ਟਾਈਮ ਦਿੱਤਾ ਸੀ ਮੈਂ ਆਪਣੇ ਸਾਰੇ ਡਾਕੂਮੈਂਟ ਲੈ ਕੇ 13 ਤਰੀਕ 12 ਤਰੀਕ ਨੂੰ ਆ ਜਾਣਾ ਪਰ ਇਹਦੇ ਬਾਵਜੂਦ ਵੀ ਜਿਹੜੇ ਨੇ ਉੱਥੇ ਉੱਠੇ ਨੇ ਅੱਗੇ ਵੱਧਦੇ ਅਗਲੀ ਖਬਰ ਦਾ ਰੁਖ ਕਰਾਂਗੇ ਖਬਰ ਰੋਪੜ ਤੋਂ ਹੈ ਰੋਪੜ ਪੁਲਿਸ ਨੇ ਬਨਾਰਸ ਦੇ ਰਹਿਣ ਵਾਲੇ ਇੱਕ ਗੈਂਗਸਟਰ ਨੂੰ ਉਹਨਾਂ ਬਾਰਡਰ ਤੋਂ ਗ੍ਰਿਫਤਾਰ ਕੀਤਾ ਉਹਨਾਂ ਬਾਰਡਰ ਤੋਂ ਗ੍ਰਿਫਤਾਰ ਕੀਤਾ ਪੁਲਿਸ ਮੁਤਾਬਕ ਕਾਬੂ ਕੀਤੇ ਗਏ ਮੁਲਜ਼ਮ ਤੋਂ 2 ਪਿਸਤਲਾਂ ਤੇ 32 ਬੋਰ ਦੇ 8 ਕਾਰਤੂਸ ਵੀ ਬਰਾਮਦ ਹੋਏ ਨੇ ਐਸਐਸਪੀ ਮੁਤਾਬਕ ਖੁਫੀਆ ਜਾਣਕਾਰੀ ਦੇ ਆਧਾਰ ਤੇ ਗੈਂਗਸਟਰ ਨੂੰ ਚਿੰਤਪੁਰਨੀ ਤੋਂ ਆਉਂਦੇ ਸਮੇਂ ਕਾਬੂ ਕੀਤਾ ਗਿਆ ਇਸ ਦੌਰਾਨ ਮੁਲਜ਼ਮ ਜੁਨਾ ਪੰਡਿਤ ਦੇ ਵੱਲੋਂ ਗੋਲੀ ਵੀ ਚਲਾਈ ਗਈ ਤੇ ਜਵਾਬੀ ਕਾਰਵਾਈ 'ਚ ਪੁਲਿਸ ਦੇ ਵੱਲੋਂ ਫਾਇਰਿੰਗ ਵੀ ਹੋਈ ਪੁਲਿਸ ਮੁਤਾਬਕ ਜੁਨਾ ਪੰਡਿਤ ਤੇ 10 ਕਤਲ ਦੇ ਮਾਮਲੇ ਦਰਜ ਨੇ 20 ਦੇ ਕਰੀਬ ਫਰੌਤੀ ਤੇ ਅਗਵਾ ਕਰਨ ਦੇ ਮਾਮਲੇ ਦਰਜ ਨੇ ਜਿਸ ਤੇ ਪੁਲਿਸ ਦੇ ਵੱਲੋਂ 1,00,000 ਰੁਪਏ ਦਾ ਇਨਾਮ ਵੀ ਇਸ ਸ਼ਖਸ ਦੇ ਉੱਤੇ ਇਸ ਮੁਲਜ਼ਮ ਦੇ ਉੱਤੇ ਗੈਂਗਸਟਰ ਦੇ ਉੱਤੇ ਰੱਖਿਆ ਗਿਆ ਸੀ ਆਕਾਸ਼ ਮਿਸ਼ਰਾ ਹੈ ਇਹਦਾ ਜੁਨਾ ਪੰਡਿਤ ਗੈਂਗ ਦਾ ਇਹ ਕਿੰਗਪਿਨ ਹੈ ਚਲਾਉਂਦਾ
ਅਤੇ ਯੂਪੀ ਅਤੇ ਦਿੱਲੀ ਵਿੱਚ ਐਕਟਿਵ ਹੈ। ਦਿੱਲੀ ਦੀ ਵੀ ਕੁਛ ਵਾਰਦਾਤਾਂ ਹੈਗੀਆਂ ਜੀ, ਅਤੇ 15-16 ਬੰਦੇ ਹੈਗੇ ਇਸਦੇ ਗੈਂਗ 'ਚ, ਅੱਧੇ ਬੰਦੇ ਪੁਲਿਸ ਕਸਟਡੀ 'ਚ ਹੈ, ਜੇਲ੍ਹ 'ਚ ਹੈ ਯੂਪੀ ਅਤੇ ਦਿੱਲੀ। 15 ਸਾਲ ਦੀ ਉਮਰ ਤੋਂ ਇਹ ਵਾਰਦਾਤਾਂ ਕਰਦੇ ਆ। 20 ਕੇਸਿਸ ਹੈ, ਅਰਾਊਂਡ 20 ਕੇਸਿਸ ਔਫ ਮਰਡਰ, ਐਕਸਟੋਰਸ਼ਨ ਐਂਡ ਕਿਡਨੈਪਿੰਗ ਇਹਦੇ ਅਗੇਂਸਟ ਜਿਹੜੇ ਦਰਜ ਹੈ। ਲਾਸਟ ਇਹਨੇ ਇੱਕ ਪਬਲਿਕ ਮਰਡਰ ਕੀਤਾ ਸੀਗਾ ਜਿਹੜਾ ਕਾਫੀ ਹਾਈਲਾਈਟ ਹੋਇਆ ਸੀਗਾ ਮੀਡੀਆ ਵਿੱਚ, ਜਿੱਥੇ ਇੱਕ ਪਟੇਲ ਨਾਮ ਦਾ ਬੰਦਾ ਇਹਨੇ ਦੋਨੋਂ ਹੱਥਾਂ ਤੋਂ ਗੋਲੀਆਂ ਚਲਾ ਰਿਹਾ ਸੀਗਾ। ਅਤੇ ਯੂਪੀ ਪੁਲਿਸ ਨੇ 1 ਲੱਖ ਦਾ ਇਹਨੂੰ ਇਨਾਮ ਰੱਖਿਆ ਇਹਦੇ ਸਿਰ 'ਤੇ। ਅਤੇ ਜ਼ਿਆਦਾਤਰ ਇਹ ਜਦ ਵੀ ਕੋਈ ਵਾਰਦਾਤ ਕਰਕੇ ਦਿੱਲੀ ਰਾਜਸਥਾਨ ਜਾਂਦਾ ਸੀਗਾ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ, ਗੱਲ ਹੋਵੇਗੀ ਬਰਨਾਲਾ ਜੇਲ੍ਹ ਦੇ ਬਾਹਰ ਚੱਲ ਰਹੇ ਧਰਨੇ ਪ੍ਰਦਰਸ਼ਨ ਦੀ। ਜੀ ਹਾਂ, ਬਰਨਾਲਾ ਜੇਲ੍ਹ ਦੇ ਬਾਹਰ ਮਨਜੀਤ ਧਨੇਰ ਦੀ ਸਜ਼ਾ ਦੇ ਖਿਲਾਫ ਪੱਕਾ ਮੋਰਚਾ ਕਿਸਾਨ ਜਥੇਬੰਦੀਆਂ ਦਾ ਜਾਰੀ ਹੈ। ਤੇ ਇਸ ਦੌਰਾਨ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਮ੍ਰਿਤਕ ਕਿਸਾਨ ਦੀ ਬਰਸੀ ਮਨਾਈ ਗਈ। ਕਿਸਾਨਾਂ ਦਾ ਕਹਿਣਾ ਹੈ ਕਿ 9 ਸਾਲ ਪਹਿਲਾਂ ਜ਼ਿਲ੍ਹਾ ਮਾਨਸਾ 'ਚ ਕਿਸਾਨ ਦੀ ਜ਼ਮੀਨ ਕੁਰਕੀ ਨੂੰ ਲੈ ਕੇ ਆੜਤੀਏ ਨੇ ਗੋਲੀ ਚਲਾ ਕੇ ਕਿਸਾਨ ਨੂੰ ਮੌਤ ਦੀ ਘਾਟ ਉਤਾਰ ਦਿੱਤਾ ਸੀ। ਇਸ ਦੌਰਾਨ ਕਿਸਾਨ ਜਥੇਬੰਦੀਆਂ ਵੱਲੋਂ ਪੀੜਤ ਪਰਿਵਾਰ ਦੀ ਮਾਲੀ ਸਹਾਇਤਾ ਵੀ ਕੀਤੀ ਗਈ। ਇਸ ਮੌਕੇ ਕਿਸਾਨ ਆਗੂਆਂ ਨੇ ਕਿਹਾ ਕਿ ਕਿਸਾਨਾਂ ਦੀ ਮਾੜੀ ਹਾਲਤ ਤੇ ਕਿਸਾਨ ਖੁਦਕੁਸ਼ੀਆਂ ਪਿੱਛੇ ਆੜਤੀਆਂ ਦਾ ਸਭ ਤੋਂ ਵੱਡਾ ਰੋਲ ਹੈ। ਉੱਥੇ ਕਿਸਾਨ ਆਗੂਆਂ ਨੇ ਕਿਹਾ ਕਿ ਸਰਕਾਰ ਦੇ ਦਾਅਵਿਆਂ ਦੇ ਬਾਵਜੂਦ ਕਿਸਾਨ ਮੰਡੀਆਂ 'ਚ ਖੱਜਲ ਖੁਆਰ ਹੋ ਰਹੇ ਨੇ। ਇਹਦੇ ਤੇ ਜ਼ੋਰ ਲਾਇਆ, ਹੁਣ ਤੱਕ ਅਸੀਂ ਲੜਾਈਆਂ ਵੀ ਦਿੱਤੀਆਂ ਕਿ ਜਿਹੜੀ ਪੇਮੈਂਟ ਹੈ ਫਸਲ ਦੇ ਪੈਸੇ ਆ ਉਹ ਸਿੱਧੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਜਾਣ, ਏਜੰਸੀ ਚਾਹੇ ਪ੍ਰਾਈਵੇਟ ਆ ਚਾਹੇ ਸਰਕਾਰੀ ਆ, ਉਹ ਖਾਤਾ ਮਾਰਕੀਟ ਕਮੇਟੀ ਲਵੇ, ਉਹਦੇ ਖਾਤੇ ਦੇ ਵਿੱਚ ਸਿੱਧੇ ਪੈਸੇ ਪਾ ਦਿੱਤੇ ਜਾਣ, ਤਾਂ ਉਹ ਕਿਸਾਨ ਆਪ ਸੋਚ ਸਕੇ ਕਿ ਇਹ ਜਿਹੜਾ 2-4 ਲੱਖ ਰੁਪਇਆ ਮੈਂ ਵੱਟਿਆ ਇਹਦੀ ਮੈਂ ਵਿਉਂਤਬੰਦੀ ਕੀ ਕਰਾਂ। ਪਰ ਜਦੋਂ ਉਹਦੇ ਹੱਥ 'ਚ ਪੈਸਾ ਨਹੀਂ ਆਉਂਦਾ ਉਹ ਮਜਬੂਰ ਹੋ ਜਾਂਦਾ, ਆੜਤੀਆ ਲਮਕਾਈ ਜਾਂਦਾ, ਲਾਰੇ ਲਾਈ ਜਾਂਦਾ, ਧਮਕਾਈ ਜਾਂਦਾ, ਖਾਲੀ ਚਿੱਕਾਂ 'ਤੇ ਸਾਈਨ ਕਰਾ ਕੇ ਰੱਖ ਲੈਂਦਾ। ਅਗਲੀ ਖਬਰ ਦਾ ਰੁਖ ਕਰਦੇ ਹਾਂ, ਜਲਾਲਾਬਾਦ ਦੇ ਸਰਕਾਰੀ ਹਸਪਤਾਲ ਦੀ ਕਾਰਵਾਈ ਕਾਰਜ ਪ੍ਰਣਾਲੀ ਸਵਾਲਾਂ ਦੇ ਘੇਰੇ ਵਿੱਚ ਹੈ। ਜਲਾਲਾਬਾਦ ਦੇ ਸਰਕਾਰੀ ਹਸਪਤਾਲ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ। ਇੱਕ ਗਰਭਵਤੀ ਔਰਤ ਨੂੰ ਡਿਲੀਵਰੀ ਦੇ ਲਈ ਸਰਕਾਰੀ ਹਸਪਤਾਲ ਲਿਆਂਦਾ ਗਿਆ ਸੀ, ਪਰ ਡਾਕਟਰਾਂ ਨੇ ਡਿਲੀਵਰੀ ਕਰਨ ਤੋਂ ਇਨਕਾਰ ਕਰ ਦਿੱਤਾ ਅਤੇ ਦੂਜੇ ਹਸਪਤਾਲ 'ਚ ਰੈਫਰ ਕਰ ਦਿੱਤਾ। ਪਰ ਇਸ ਮੌਕੇ ਗਰਭਵਤੀ ਔਰਤ ਨੂੰ ਐਂਬੂਲੈਂਸ ਵੀ ਨਹੀਂ ਮਿਲੀ ਅਤੇ ਔਰਤ ਫੁੱਟਪਾਥ ਦੇ ਉੱਤੇ ਹੀ ਤੜਫਦੀ ਰਹੀ। ਗਰੀਬ ਪਰਿਵਾਰ ਸੀ, ਜਿਸ ਤੋਂ ਬਾਅਦ ਸਮਾਜ ਸੇਵੀ ਸੰਸਥਾਵਾਂ ਨੇ ਔਰਤ ਨੂੰ ਮੁਕਤਸਰ ਦੇ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਇਆ, ਜਿੱਥੇ ਦੋਵੇਂ ਜੱਚਾ ਬੱਚਾ ਠੀਕ ਦੱਸੇ ਜਾ ਰਹੇ ਨੇ। ਬੱਚਾ ਹੋਣ ਵਾਲਾ ਸੀ ਤੇ ਠੀਕ ਨਹੀਂ ਸੀ, ਅਸੀਂ ਲਿਆਂਦੇ ਹਸਪਤਾਲ ਤੇ ਉਹਨੇ ਫਾਰਮ ਨਹੀਂ ਕੀਤੀ, ਉਹਨਾਂ ਸਾਨੂੰ ਬਾਹਰ ਕੱਢਤਾ ਜਲਾਲਾਬਾਦ। ਹਾਂ, ਉਦੋਂ ਬਾਅਦ ਹੁਣ ਅੱਗੇ ਅਸੀਂ ਰੋਂਦੀਆਂ ਕਰਲਾਨੀਆਂ ਰਹੀਆਂ, ਵਿਚਾਰਿਆਂ ਨੇ ਇਕੱਠੇ ਹੋਏ ਆ, ਉਹਨਾਂ ਫੰਡ ਫੁੰਡ ਪਾ ਕੇ ਸਾਨੂੰ ਗੱਡੀ 'ਚ ਇੱਥੇ ਲਿਆ। ਦੇਖੋ, ਗੱਲ ਇਹ ਹੈਗੀ ਕਿ ਜਿਹੜਾ ਜਲਾਲਾਬਾਦ ਹੋਸਪਿਟਲ ਹੈ ਉਹ ਦੇਖ ਰੇਖ ਚੱਲਦਾ ਹੈ ਬਾਬਾ ਫਰੀਦ ਯੂਨੀਵਰਸਿਟੀ ਫਰੀਦਕੋਟ ਦੇ ਵਿੱਚ, ਪਰ ਸਰਕਾਰ ਦਾ ਉਹ ਵੀ ਇੱਕ ਹਿੱਸਾ ਹੈਗਾ, ਸਰਕਾਰ ਦੇ ਕੰਟਰੋਲ 'ਚ ਆਉਂਦੀ ਹੈ। ਮੈਂ ਇਸ ਗੱਲ ਦੀ ਇਨਕੁਆਇਰੀ ਕੱਲ੍ਹ ਹੀ ਮਾਰਕ ਕੀਤੀ ਹੈ, ਕੱਲ੍ਹ ਤੱਕ ਮੇਰੇ ਕੋਲ ਪਰਸੋਂ ਰਿਪੋਰਟ ਆ ਜੂਗੀ, ਜਿਹੜੀ ਕਿਤਾਹੀ ਉਹਨੂੰ ਬਖਸ਼ਣ ਦਿਓ। ਜੇ ਕੋਈ ਡਾਕਟਰ ਇਸ ਸਮੇਂ ਤਾਂ ਹੈ ਨਾ ਉੱਥੇ, ਉਹਨਾਂ ਨੂੰ ਉੱਥੇ ਬਕਾਇਦਾ ਮੌਕੇ 'ਤੇ ਫੈਸਲ ਮੈਡੀਕਲ ਏਡ ਦੇਣੀ ਚਾਹੀਦੀ ਸੀ, ਬਕਾਇਦਾ ਐਂਬੂਲੈਂਸ ਕਰਕੇ ਦੇਣੀ ਚਾਹੀਦੀ ਸੀ, ਤਾਂ ਕਿ ਜੇ ਉੱਥੇ ਡਾਕਟਰ ਨਹੀਂ ਤਾਂ ਡਾਕਟਰ ਬਾਹਰੋਂ ਹਾਇਰ ਕਰਨਾ ਚਾਹੀਦਾ ਸੀ, ਸਾਡੇ ਵਿੱਚ ਪ੍ਰੋਵੀਜ਼ਨ ਹੈਗੀ ਆ, ਅਤੇ ਉਹਨਾਂ ਨੇ ਕਿਉਂ ਇੰਨੀ ਲਾਪਰਵਾਹੀ ਕੀਤੀ। ਇਸ ਸਮੇਂ ਇੱਕ ਵੱਡੀ ਖਬਰ ਆ ਰਹੀ ਹੈ, ਉਸ ਦਾ ਰੁਖ ਕਰਾਂਗੇ। ਕਾਂਗਰਸ ਨੇ ਸਾਬਕਾ ਵਿਧਾਇਕ ਹਰਮੀਤ ਸੰਧੂ ਤੇ ਇਲਜ਼ਾਮ ਲਗਾਏ ਨੇ, ਗੰਭੀਰ ਇਲਜ਼ਾਮ ਲਗਾਏ ਨੇ ਕਿ ZF ਦੇ ਰੋਮਨਦੀਪ ਦੇ ਨਾਲ ਸੰਧੂ ਦੀਆਂ ਤਸਵੀਰਾਂ ਜਾਰੀ ਕੀਤੀਆਂ ਗਈਆਂ ਨੇ। ਕਾਂਗਰਸ ਦੇ ਨੁਮਾਇੰਦਿਆਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਤਸਵੀਰਾਂ ਜਾਰੀ ਕੀਤੀਆਂ ਗਈਆਂ ਨੇ। ਮੌਜੂਦਾ ਵਿਧਾਇਕ ਅਗਨੀਹੋਤਰੀ ਦੇ ਬੇਟੇ ਦੇ ਵੱਲੋਂ ਇਹ ਤਸਵੀਰਾਂ ਜਾਰੀ ਹੋਈਆਂ ਨੇ। ਸੰਧੂ ਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਨਕਾਰ ਦਿੱਤਾ। ਤਰਨ ਤਾਰਨ ਤੋਂ ਅਕਾਲੀ ਦਲ ਦੇ ਵਿਧਾਇਕ ਰਹੇ ਨੇ। ਸੰਧੂ ਤੇ ਡਰੋਨ ਨਸ਼ਟ ਕਰਨ ਦੇ ਮਾਮਲੇ 'ਚ ਰੋਮਨਦੀਪ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਰੋਮਨਦੀਪ ਦੇ ਨਾਲ ਤਸਵੀਰਾਂ ਜੋ ਕਾਂਗਰਸ ਦੇ ਇੱਕ ਆਗੂ ਦੇ ਵੱਲੋਂ ਜਾਰੀ ਕੀਤੀਆਂ ਗਈਆਂ ਨੇ। ਤੇ ਤੁਹਾਨੂੰ ਦੱਸ ਦਈਏ ਕਿ ਮੌਜੂਦਾ ਵਿਧਾਇਕ ਅਗਨੀਹੋਤਰੀ ਦੇ ਬੇਟੇ ਨੇ, ਉਹਨਾਂ ਦੇ ਵੱਲੋਂ ਇਹ ਤਸਵੀਰਾਂ ਜਾਰੀ ਕੀਤੀਆਂ ਗਈਆਂ ਨੇ। ਤਰਨ ਤਾਰਨ ਤੋਂ ਗ੍ਰਿਫਤਾਰੀ ਹੁੰਦੀ ਹੈ 4 ਦਹਿਸ਼ਤਗਰਦਾਂ ਦੀ, ਜਿਨ੍ਹਾਂ ਦੇ ਕੋਲੋਂ ਹਥਿਆਰ ਵੀ ਬਰਾਮਦ ਕੀਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਨਿਸ਼ਾਨਦੇਹੀ ਤੇ ਅੱਗੇ ਦੀਆਂ ਗ੍ਰਿਫਤਾਰੀਆਂ ਹੁੰਦੀਆਂ ਨੇ। ਪਹਿਲਾਂ ਸਾਜਨ ਪ੍ਰੀਤ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਰੋਮਨ। ਹਾਲਾਂਕਿ ਰੋਮਨ ਪ੍ਰੀਤ ਦੀ ਉਮਰ ਬਹੁਤ ਜ਼ਿਆਦਾ ਨਹੀਂ ਲੱਗਦੀ, ਇਸ ਤਰ੍ਹਾਂ ਲੱਗਦਾ ਕਿ ਸ਼ਾਇਦ ਉਹ ਨਾਬਾਲਿਗ ਵੀ ਹੋਵੇ। ਤੇ ਵੀ ਤੁਹਾਨੂੰ ਦੱਸ ਦਈਏ ਕਿ ਦੂਜੇ ਪਾਸੇ ਇਲਜ਼ਾਮਾਂ ਨੂੰ ਨਕਾਰਿਆ ਵੀ ਜਾ ਰਿਹਾ ਤੇ ਅਸੀਂ ਕੋਸ਼ਿਸ਼ ਵੀ ਕਰ ਰਹੇ ਹਾਂ ਕਿ ਸੰਧੂ ਦੇ ਉੱਤੇ ਜੋ ਇਲਜ਼ਾਮ ਨੇ ਉਹ ਵੀ ਸਾਹਮਣੇ ਆ ਕੇ ਕੁਝ ਬੋਲਣ ਇਹਨਾਂ ਇਲਜ਼ਾਮਾਂ ਉੱਤੇ, ਕਿਉਂਕਿ ਬਹੁਤ ਗੰਭੀਰ ਇਲਜ਼ਾਮ ਨੇ। ਖਾਲਿਸਤਾਨ ਜ਼ਿੰਦਾਬਾਦ ਫੋਰਸ ਦਾ ਦਹਿਸ਼ਤਗਰਦ ਕਿਹਾ ਜਾ ਰਿਹਾ ਰੋਮਨਪ੍ਰੀਤ ਨੂੰ, ਜਿਸ ਦੇ ਨਾਲ ਤਸਵੀਰਾਂ ਜਾਰੀ ਕੀਤੀ ਗਈਆਂ ਨੇ ਕਾਂਗਰਸ ਦੇ ਨੁਮਾਇੰਦਿਆਂ ਦੇ ਵੱਲੋਂ।
ਤੋਂ 10 ਦਿਨ ਪਹਿਲਾਂ ਹਰਮੀਤ ਸਿੰਘ ਸੰਧੂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਵੀ ਆਹ ਸੰਦੀਪ ਅਗਨੀਹੋਤਰੀ ਵਿਧਾਇਕ ਦਾ ਮੁੰਡਾ ਇਹ ਗੈਂਗਸਟਰ ਨੂੰ ਲੱਡੂ ਪਾਉਂਦਿਆ ਵਾ, ਇਹਨੂੰ ਸਰੋਪਾ ਪਾਉਂਦਿਆਂ ਗੈਂਗਸਟਰ ਨੂੰ ਪ੍ਰਮੋਟ ਕਰਦਾ ਵਾ, ਠੀਕ ਹੈ ਜੀ, ਜਿਹੜੇ ਕਿ ਐਸੀ ਕੋਈ ਗੱਲ ਨਹੀਂ ਹੈ। ਜੇ ਆਪਾਂ ਉਸੇ ਉਹਨਾਂ ਦੀ ਗੱਲ 'ਤੇ ਚੱਲੀਏ ਤਾਂ ਆਹ ਜਿਹੜੀਆਂ ਫੋਟੋਆਂ ਰੋਮਨ ਦੇ ਨਾਲ ਵਾਇਰਲ ਹੁੰਦੀਆਂ ਵਾ, ਆਹ ਦੇਖੋ ਰੋਮਨਦੀਪ ਨਾਲ ਅਕਾਲੀ ਆਗੂ ਦੀਆਂ ਤਸਵੀਰਾਂ ਵਾਇਰਲ, ਆਹ ਰੋਮਨਦੀਪ ਆ ਹਰਮੀਤ ਸਿੰਘ ਸੰਧੂ, ਆਹ ਰੋਮਨਦੀਪ ਪ੍ਰਚਾਰ ਕਰਨ ਦਿਆ 2017 ਦੀ ਇਲੈਕਸ਼ਨ 'ਚ ਹਰਮੀਤ ਸਿੰਘ ਸੰਧੂ ਦਾ, ਆਹ ਰੋਮਨਦੀਪ ਖਲੋਤਾ ਇੱਥੇ ਹਰਮੀਤ ਸਿੰਘ ਸੰਧੂ ਨਾਲ, ਕੀ ਇਹ ਫਿਰ ਮੈਂ ਮਤਲਬ ਡਰੋਨ ਰਾਹੀਂ ਜਿਹੜੇ ਹਥਿਆਰ ਸਪਲਾਈ ਕਰਦੇ ਆ, ਕੀ ਆਪਾਂ ਕਹੀਏ ਸੀ ਇਹ ਜੇ ਮੈਂ ਮੇਰੀਆਂ ਫੋਟੋਆਂ ਉਹ ਚੁਕਿੰਦਾ ਇਹ ਲੱਡੂ ਪਾਉਂਦੇ ਆ ਉਹ ਗੈਂਗਸਟਰਾਂ ਦੇ ਨਾਲ, ਅਤੇ ਆਹ ਮੈਂ ਕੀ ਕਹਾਂ ਹੁਣ ਇਹ ਅੰਤਰਰਾਸ਼ਟਰੀ ਤਸਕਰ ਨਾਲ, ਇਹ ਹੈਗਾ। ਤਾਂ ਬਹੁਤ ਸੀਰੀਅਸ ਐਲੀਗੇਸ਼ਨ ਲਗਾਏ ਜਾ ਰਹੇ ਨੇ ਮੌਜੂਦਾ ਵਿਧਾਇਕ ਅਗਨੀਹੋਤਰੀ ਦੇ ਬੇਟੇ ਦੇ ਵੱਲੋਂ, ਸਾਬਕਾ ਅਕਾਲੀ ਵਿਧਾਇਕ ਦੇ ਉੱਤੇ ਇਲਜ਼ਾਮ ਰੋਮਨਪ੍ਰੀਤ ਦੇ ਨਾਲ ਨਜ਼ਦੀਕੀਆਂ ਦੇ ਨੇ। ਉੱਧਰ ਕੁਝ ਨੌਜਵਾਨਾਂ ਦੇ ਵੱਲੋਂ ਹੁਸ਼ਿਆਰਪੁਰ ਦੇ ਇੱਕ ਪਿੰਡ ਦੇ ਵਿੱਚ 4 ਸਾਲ ਪਹਿਲਾਂ ਸ਼ੁਰੂ ਕੀਤਾ ਗਿਆ ਸੇਵਾ ਘਰ ਕਈ ਬੇਸਹਾਰਿਆਂ ਦਾ ਸਹਾਰਾ ਬਣਿਆ, ਜਿਨ੍ਹਾਂ ਲੋਕਾਂ ਨੂੰ ਪਰਿਵਾਰ ਅਤੇ ਸਮਾਜ ਨੇ ਛੱਡ ਦਿੱਤਾ। ਗੁਰੂ ਆਸਰਾ ਸੇਵਾ ਘਰ ਉਹਨਾਂ ਦਾ ਆਸਰਾ ਬਣਿਆ। ਹੁਸ਼ਿਆਰਪੁਰ ਦੇ ਗੜਦੀਵਾਲਾ ਕਸਬੇ ਦੇ ਪਿੰਡ ਬਹਿਗਾ ਦਾ ਗੁਰਾਸਰਾ ਸੇਵਾ ਘਰ ਕਈ ਬੇਸਹਾਰਿਆਂ ਦਾ ਆਸਰਾ ਬਣਿਆ ਹੈ। 2015 ਵਿੱਚ ਲੋੜਵੰਦਾਂ ਲਈ ਸ਼ੁਰੂ ਕੀਤੀ ਗਈ ਸੰਸਥਾ ਵਿੱਚ ਅੱਜ 100 ਦੇ ਕਰੀਬ ਜ਼ਰੂਰਤਮੰਦਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾ ਰਹੀ ਹੈ। ਸੰਸਥਾ ਵਿੱਚ ਕੁਝ ਮਰੀਜ਼ ਬਿਮਾਰ ਨੇ ਤਾਂ ਕੁਝ ਨੂੰ ਆਪਣੇ ਟਿਕਾਣੇ ਦਾ ਵੀ ਪਤਾ ਨਹੀਂ। ਪਹਿਲਾਂ ਅਸੀਂ ਧਾਰਮਿਕ ਪੱਖ ਨੂੰ ਸੁਸਾਇਟੀ ਆਈ ਸੀ, ਕੀਰਤਨ ਦਰਬਾਰ ਕਰਵਾਉਂਦੇ ਸੀਗੇ ਜੀ। ਉਹ ਤੋਂ ਬਾਅਦ ਇੱਕ ਮਾਤਾ ਸਾਨੂੰ ਮਿਲੀ ਜੀ, ਉਹਦਾ ਜਿਹੜਾ ਬੱਚਾ ਮੰਦਬੁੱਧੀ ਬੱਚਾ ਸੀ, ਉਹ ਰੋਜ਼ ਮਾਤਾ 3 ਕਿਲੋਮੀਟਰ ਤੁਰ ਕੇ ਰੋਟੀ ਖਾਣ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੀ ਹੁੰਦੀ ਸੀ, ਅਤੇ ਉਸ ਤੋਂ ਬਾਅਦ ਉਹਦਾ ਘਰ ਦੀ ਕੋਈ ਵੀ ਖਰਚੇ ਲਈ ਹੈ ਨਹੀਂ ਸੀਗਾ, ਵਿਧਵਾ ਔਰਤ ਸੀਗੀ ਅਤੇ ਬਹੁਤ ਔਖਾ ਸੀਗਾ ਉਹਦਾ ਰੋਟੀ ਪਾਣੀ। ਅਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ, ਸਾਡੀ ਸੁਸਾਇਟੀ ਨੂੰ, ਅਸੀਂ ਸਾਰੀ ਸੁਸਾਇਟੀ ਉਹਨੂੰ ਪਹਿਲੀ ਵਾਰ ਜਦੋਂ ਰਾਸ਼ਨ ਦਿੱਤਾ ਸੀ ਉਹਨੂੰ 2000 ਦਾ। ਉਸ ਤੋਂ ਬਾਅਦ ਅਸੀਂ ਇੱਦਾਂ ਪਿੰਡਾਂ ਪਿੰਡਾਂ ਦੇ ਵਿੱਚ ਦੇਖਣ ਲੱਗ ਪਏ ਵੀ ਕੌਣ ਇਹੋ ਜਿਹੀ ਇੱਦਾਂ ਦੀ ਜਿੱਦਾਂ ਦੀ ਮਾਤਾ ਹੈਗੀ, ਉੱਦਾਂ ਦੇ ਕਿਸੇ ਦੇ ਹਾਲਾਤ ਹੈਗੇ ਆ। ਅਤੇ ਸਾਨੂੰ 95 ਪਿੰਡਾਂ ਦੇ ਵਿੱਚ ਇਸ ਟਾਈਮ ਅਸੀਂ 400 ਦੇ ਲਗਭਗ ਪਰਿਵਾਰਾਂ ਨੂੰ ਰਾਸ਼ਨ ਵੀ ਦਿੰਦੇ ਹਾਂ। ਹੁਣ ਇਸ ਟਾਈਮ 'ਚ 97 ਦੇ ਲਗਭਗ ਜਿਹੜੇ ਇੱਥੇ ਸਾਡੇ ਕੋਲ ਵੀਰ ਬਜ਼ੁਰਗ ਬੱਚੇ ਹੈਗੇ ਆ। ਨੌਜਵਾਨਾਂ ਦੇ ਹੌਸਲੇ ਨਾਲ ਸ਼ੁਰੂ ਹੋਈ ਸੰਸਥਾ ਵਿੱਚ ਪੰਜਾਬ ਤੋਂ ਇਲਾਵਾ ਦੂਜੇ ਸੂਬਿਆਂ ਦੇ ਵੀ ਲੋੜਵੰਦਾਂ ਨੂੰ ਸ਼ਰਣ ਮਿਲ ਰਹੀ ਹੈ। ਕੁਝ ਬੱਚੇ ਵੀ ਸੇਵਾ ਘਰ ਵਿੱਚ ਰਹਿ ਰਹੇ ਨੇ, ਜਿਨ੍ਹਾਂ ਨੂੰ ਕਿਸੇ ਵਜ੍ਹਾ ਕਾਰਨ ਆਪਣਾ ਘਰ ਬਾਰ ਛੱਡਣਾ ਪਿਆ, ਅੱਜ ਉਹ ਠੀਕ ਹੋ ਕੇ ਸਕੂਲ ਵੀ ਜਾ ਰਹੇ ਨੇ। ਸਾਰਿਆਂ ਨਾਲ ਬਹੁਤ ਪਿਆਰ ਨਾਲ ਰਹਿੰਦਾ ਆ, ਸਾਰਿਆਂ ਨੂੰ ਕਿਸੇ ਨੂੰ ਚਾਚਾ ਕਹਿੰਦਾ, ਕਿਸੇ ਨੂੰ ਭਾਜੀ ਕਹਿੰਦਾ, ਬੜੇ ਪਿਆਰ ਨਾਲ ਰਹਿੰਦਾ ਆ। ਹੁਣ ਇਹਨੂੰ ਇੱਥੇ ਗੜਦੀਵਾਲਾ ਸੈਂਟਰਲ ਦਾ ਸਕੂਲ ਲਗਾਇਆ ਆ। ਸਵੇਰ ਨੂੰ ਜਿਵੇਂ ਇਹ ਐਨ ਵਰਦੀ ਪਾ ਕੇ ਤਿਆਰ ਹੋ ਕੇ ਜਾਂਦਾ, ਮਿਲ ਕੇ ਜਾਂਦਾ, ਬਹੁਤ ਮਨ ਨੂੰ ਖੁਸ਼ੀ ਹੁੰਦੀ ਆ ਕਿ ਜਿਸ ਵੇਲੇ ਸਕੂਲੋਂ ਆਉਂਦਾ ਸਾਰਿਆਂ ਨੂੰ ਆ ਕੇ ਮਿਲਦਾ ਆ, ਚਾਚਾ ਜੀ, ਹਾਂਜੀ ਜੀ, ਉਹ ਸਭ ਬਹੁਤ ਮਤਲਬ ਕਿ ਪਿਆਰ ਆਉਂਦਾ ਜੀ। ਸਮਾਜ ਦੇ ਠੁਕਰਾਏ ਲੋਕਾਂ ਨੂੰ ਇਸ ਸੇਵਾ ਘਰ ਵਿੱਚ ਪਿਆਰ ਅਤੇ ਆਪਣੇਪਨ ਦਾ ਅਹਿਸਾਸ ਹੋ ਰਿਹਾ ਹੈ। 11 ਨੌਜਵਾਨਾਂ ਦੀ ਕੋਸ਼ਿਸ਼ਾਂ ਨਾਲ ਸ਼ੁਰੂ ਹੋਏ ਇਸ ਸੇਵਾ ਘਰ ਨਾਲ ਹੁਣ ਕਈ ਹੋਰ ਹੱਥ ਆ ਰਹੇ ਨੇ, ਜਿਹੜੇ ਇਨਸਾਨੀਅਤ ਦੀ ਮਿਸਾਲ ਪੇਸ਼ ਕਰਦੇ ਨੇ। ਹੁਸ਼ਿਆਰਪੁਰ ਤੋਂ ਸਤਪਾਲ ਰਤਨ ਦੇ ਨਾਲ ਬਿਊਰੋ ਰਿਪੋਰਟ, ਨਿਊਜ਼ 18 ਪੰਜਾਬ। ਤਾਂ ਲਾਜਵਾਬ ਕੋਸ਼ਿਸ਼ ਹੈ ਸੇਵਾ ਘਰ ਦੀ, ਬੇਸਹਾਰਾਂ ਦਾ ਆਸਰਾ ਇਹ ਸੇਵਾ ਘਰ ਬਣ ਰਿਹਾ, ਹਰ ਕੋਈ ਸ਼ਲਾਘਾ ਵੀ ਕਰ ਰਿਹਾ, ਨਿਊਜ਼ 18 ਵੀ ਇਸ ਕੋਸ਼ਿਸ਼ ਦੀ ਸ਼ਲਾਘਾ ਕਰ ਰਿਹਾ। ਫਿਲਹਾਲ ਵੇਲਾ ਹੋ ਚੱਲਿਆ ਤੁਹਾਡੇ ਤੋਂ ਇਜਾਜ਼ਤ ਲੈਣ ਦਾ, ਤੁਸੀਂ ਬਣੇ ਰਹੋ ਨਿਊਜ਼ 18 ਪੰਜਾਬ, ਹਰਿਆਣਾ, ਹਿਮਾਚਲ ਦੇ ਨਾਲ।